भाई गुरुदास जी इंज बयान करते हैं, गुरुमुख खोज अगम है, ज्यों जल अंदर मीन फिरंदा। गुरुमुख खोज अलख है, ज्यों आकाशे पंख उडंदा। गुरुमुख दी खोज अलख दी अगम दी किस तरह है, वो चल पैंदा है ते रस्ता बन जांदा है, ना चले ते कोई रस्ता नहीं। ते चलना की है, जैसे रसना नाल हिरदे नू जोड़दा है ते वाहिगुरु वाहिगुरु जपदा है, चल पैंदा है, पहुँच जांदा है। यही चलना है, पहुँच जांदा है। हिरदे रसन रसा है, जपदिया ही रस्ता बनता है, उंझ कोई नहीं, उंझ कोई नहीं। इस वास्ते मैं फिर अर्ज करा, जपया जपाया नाम किधरों भी नहीं लभना, किधरों भी नहीं लभना। इतने अंदरों प्रगट करना होवेगा जप जप के, सिर्फ जबान नाल वाहिगुरु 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 करी जाना नहीं। हिरदे रसन रसाए, रसना नाल हिरदे नूं जोड़ना। सिर्फ वेखण नाल कोई साइंटिस्ट नहीं बन जाता, अखां दे नाल बुद्ध नूं जोड़ना है। और जितनी ज्यादा बुद्ध जोड़ेगा उतना ही पदार्थ का राज लभदा जाएगा, उतना वो गहराई विच जाएगा। महान साइंटिस्ट कौन है जो अपनी दृष्टि दे नाल बहुत सारी बुद्ध जोड़ लैंदा है? महान संत कौन है जो अपनी रसना दे नाल पूरा ही हिरदा जोड़ देंदा है? भाव हुण मैं अर्ज करा, पदार्थ विज्ञान का मार्ग अख ते बुद्ध ते खड़ा है, धर्म का मार्ग रसना ते हिरदे ते खड़ा है। यह बुनियादी गल जो मैनू धन गुरु रामदास जी दे इस वाक चो लभी है, बड़े सामने रखता पे। गुरमुख हर गुण गाए, गुरमुख होके हरिजन हरी दे गुण गाँदा है। किस तरह गाँदा है? हिरदे रसन रसाए, बस इस तरह ही गाई जा रहा है, वाहेगुरु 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 नहीं, रसना नाल पूरा हिरदा जोड़ देंगे, पूरी भावुकता जोड़ देंगे। मैं फिर दोहरावा, जो पूरी बुद्ध जोड़ देंदा है, अपनी सारी दिमागी शक्ति जोड़ देंदा है अख दे नाल, पदार्थ दे बड़े गहरे गहरे राज ओ लभ लैंदा है, प्राप्त कर लैंदा है। पदार्थ दी दुनिया विच वो अग्रसर हो जाता है, असी उसनू साइंटिस्ट कहिंदे आ, इतिहास दे पन्नियां ते वह छा जाता, सम्मानित होता है। पर जिहड़ा रसना दे नाल अपने पूरे हिरदे नूं उड़ेल देंदा है, गुस्ताखी माफ औखा है काम, पूरी बुद्ध नूं अख नाल जोड़ना, ये भी हर बशर का काम नहीं, हर घर है इतने जुटाए इतने मेहनत करे। मैं पढ़ रहा सी आइंस्टाइन, एक दिन हैरान होया, उन्हें 700 आविष्कार किए, तजर्बे किए, फेल किसी तत् लभ रहा सी, 700 आविष्कार किए, कुछ तत् प्राप्त नहीं होया। जिहड़ी शागिर्द उस दे नाल कम करदे सन, उन्होंने कहा हुण छड्डो इसे, 700 दफा गलत हो गए, फिर भी गलतियां करी जाने। असी 700 गलतियां करके मंजिल तो दूर चले गए। पता है आइंस्टाइन की हिम्मत ते हौसला ते उमंग ते तरंग देखो, कहन लगा सी मंजिल दे नेड़े चले गया, कम से कम 700 गलतियां ते नहीं ना करांगे, उम्मीद है गल पकड़ दे चाहिए। कहिंदा सी मंजिल दे नेड़े चलांगे, ऐ जिहड़ियां 700 गलतियां कीतियां ने ते नहीं ना करांगे, इन्हां तो ते बच गए। 700 आविष्कार करके शागिर्द निराश हो गए ने, भी कुछ तत् नहीं लभ्या, पर जो आविष्कार कर रहा है उसका हौसला इतना है, कम से कम 700 गलतियां तो हुण मैं नहीं ना करांगा।
ਇਹਨਾਂ ਤੋਂ ਤਾਂ ਮੈਂ ਬਚ ਗਿਆ। ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ, ਨੇੜੇ ਜਾ ਰਿਹਾ ਨੂੰ ਤੱਥ ਲੱਭ ਪਏ, ਹੌਸਲਾ ਨਹੀਂ ਹਾਰੇ ਹੌਸਲਾ। ਇਹ ਠੀਕ ਹੈ, ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਰਸਤੇ 'ਚ ਹੀ ਰਹਿ ਜਾਂਦਾ, ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੋ ਜਾਂਦਾ, ਬਈ ਨਿਰਾਸ਼ੀ ਬਹੁਤ ਦਿਨ ਲਾ ਗਏ, ਬਹੁਤ ਦਿਨ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਕੁਛ ਨਹੀਂ ਹੋਇਆ, ਨਿਰਾਸ਼ ਹੋ ਗਏ। ਨਿਰਾਸ਼ ਹੋਇਆ ਸਾਇੰਟਿਸਟ ਹੋ ਸਕਦਾ ਉਸ ਰਸਤੇ ਨੂੰ ਵੀ ਛੋੜ ਦੇਵੇ। ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਈਨਸਟਾਈਨ ਨੂੰ ਛੱਡ ਗਏ ਸਨ, ਵੀ ਛੱਡੋ ਐਵੇਂ ਸਿਰ ਕਪਾਈ ਸਾਡੇ ਕੋਲ ਨਹੀਂ ਆਉਂਦੀ, ਛੋੜ ਗਏ ਸਨ, ਇਸ ਰਸਤੇ ਨੂੰ ਹੀ ਛੋੜ ਗਏ ਸਨ। ਬਈ ਨਿਰਾਸੀ ਬਹੁਤ ਦਿਨ ਲਾ ਗਏ, ਨਿਰਾਸ਼ ਹੋ ਗਏ। ਕਿਤਨੇ ਥਾਂ 'ਤੇ ਸਤਸੰਗ ਦੇ 'ਚ ਗਿਆ, ਕਿਤਨੇ ਡੇਰਿਆਂ ਦੇ 'ਚ ਭਟਕਿਆ, ਕਿਤਨੀ ਮੁੱਦਤ ਦਾ ਅੰਮ੍ਰਿਤ ਵੇਲੇ ਉੱਠ ਰਿਹਾ, ਜਪ ਕਰ ਰਿਹਾ, ਪੱਲੇ ਕੁਛ ਨਹੀਂ ਪਿਆ। ਬਈ ਨਿਰਾਸੀ ਬਹੁਤ ਦਿਨ ਲਾ ਗਏ, ਤਾਂ ਇੱਕ ਖਤਰਾ ਹੈ ਨਾਸਤਿਕ ਹੋ ਸਕਦਾ। ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ, ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀਏ, ਪਹਿਲੇ ਧਾਰਮਿਕ ਸਨ, ਬੜੀ ਸਾਧਨਾ ਕਰਦੇ ਸਨ, ਫਿਰ ਨਿਰਾਸ਼ ਹੋ ਗਏ, ਨਿਰਾਸ਼ ਹੋ ਗਏ। ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ, ਪਰ ਉੱਪਰ ਉੱਪਰ ਨਹੀਂ ਮਿਲਦੇ, ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ, ਖੁਦਾਈ ਕਰਨੀ ਪੈਂਦੀ, ਖੁਦਾਈ ਕਰਨੀ ਪੈਂਦੀ, ਬੜੀ ਮਿਹਨਤ ਕਰਨੀ ਪੈਂਦੀ। ਉੱਪਰ ਉੱਪਰ ਤੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਕਿਧਰੇ ਗਹਿਰਾਈ ਦੇ 'ਚ ਜਾਈਏ ਤੇ ਫਿਰ ਨਿਰੰਕਾਰ ਹੈ, ਪਰ ਬਹੁਤ ਗਹਿਰੇ ਜਾਣਾ ਪੈਂਦਾ, ਉਹਦੇ ਵਾਸਤੇ ਪੂਰੀ ਭਾਵੁਕਤਾ ਚਾਹੀਦੀ ਹੈ। ਨਿਰਾਸ਼ ਹੋਇਆ ਮਨੁੱਖ, ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ। ਮੈਂ ਇਹਨਾਂ ਅੱਖਾਂ ਨਾਲ ਉਹ ਮਨੁੱਖ ਦੇਖੇ ਨੇ, ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀਵਾਰ ਸੁਣਦੇ ਸਨ, ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ, ਕਦੀ ਅੰਦਰ ਨਹੀਂ ਆਉਂਦੇ। ਮੈਂ ਦੇਖਿਆ ਬਿਨਾਂ ਨਾਗਾ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲ ਹੀ ਗਏ ਨੇ, ਛੋੜ ਬੈਠੇ ਨੇ, ਨਿਤਨੇ ਦੇਖੇ ਨੇ, ਮੌਜੂਦ ਨੇ। ਔਰ ਕੁਛ ਇੱਕ ਨੇ ਤਾਂ ਸਾਫ ਕਹਿ ਦਿੱਤਾ, ਮਸਕੀਨ ਜੀ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਐਵੇਂ ਸਿਰ ਖਪਾਈ। ਯੂਪੀ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਏ ਨਹੀਂ ਜੀ 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ, ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ, ਅੱਜ ਸਾਇੰਸ ਦਾ ਯੁੱਗ ਹੈ, ਇਹ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਅਤੇ ਹੁਣ ਉਹਨੂੰ ਕੌਣ ਦੱਸੇ, ਸਾਇੰਸ ਅਤੇ ਪਦਾਰਥ ਦੀ ਖੋਜ ਹੈ, ਪਰਮਾਤਮਾ ਦੀ ਖੋਜ ਹੈ ਹੀ ਨਹੀਂ, ਉਹ ਤੇ ਅੱਖ 'ਤੇ ਖੜੀ ਹੈ, ਉਹ ਤੇ ਬੁੱਧ 'ਤੇ ਖੜੀ ਹੈ। ਪਰਮਾਤਮਾ ਦੀ ਖੋਜ ਅੱਖ 'ਤੇ ਬੁੱਧ 'ਤੇ ਨਹੀਂ ਖੜੀ, ਉਹ ਤੇ ਜ਼ਬਾਨ ਅਤੇ ਹਿਰਦੇ 'ਤੇ ਖੜੀ ਹੈ, ਭਾਵਕਤਾ 'ਤੇ ਖੜੀ ਹੈ, ਹਿਰਦੇ ਰਸਨ ਰਸਾਏ, ਇਸ 'ਤੇ ਖੜੀ ਹੈ। ਲੇਕਿਨ ਮੈਨੂੰ ਇੰਝ ਕਹਿਣ ਲੱਗਾ, ਅਜੇ ਤੱਕ ਮੈਨੂੰ ਯਾਦ ਨਹੀਂ, ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ, ਲੋਕਾਂ ਦਾ ਵੀ ਖਰਾਬ ਕਰ ਰਹੇ ਹੋ, ਇਸ ਤਰ੍ਹਾਂ ਦਾ ਕੋਈ ਵੀ ਨਹੀਂ। ਕਾਰਨ ਹਰ ਸ਼ਹਿਰ ਦੇ ਸਾਇੰਟਿਸਟ ਮਿਲ ਜਾਂਦੇ ਨੇ, ਹਰ ਸ਼ਹਿਰ ਦੇ ਸੰਤ ਨਹੀਂ ਨੇ। ਸਾਇੰਸ ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ, ਇੱਕ ਸਾਇੰਟਿਸਟ ਨੂੰ ਕੁਝ ਲੱਭਿਆ ਨਹੀਂ ਤਾਂ ਕਹਿ ਦਿੰਦਾ ਮੈਨੂੰ ਨਹੀਂ ਲੱਭਿਆ, ਪਰ ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ, ਪਤਾ ਤਾਂ ਕੱਖ ਵੀ ਕੋਈ ਨਹੀਂ, ਕਹਿੰਦਾ ਮੈਂ ਸੰਤ ਸੰਤ, ਪਖੰਡ ਬੜਾ ਹੈ, ਬੜਾ ਪ੍ਰਬਲ ਪਖੰਡ ਹੈ। ਲੇਸ਼ ਮਾਤਰ ਵੀ ਜਿਨ੍ਹਾਂ ਨੂੰ ਕੁਛ ਨਹੀਂ ਪਤਾ, ਸੰਤ ਦਾ ਬਾਣਾ ਹੈ, ਸੰਤ ਹੋਣ ਦਾ ਦਾਅਵਾ ਹੈ,
ਹਜ਼ਾਰਾਂ ਦੀ ਭੀੜ ਉਹਨਾਂ ਦੇ ਪਿੱਛੇ ਤੇ ਮੈਨੂੰ ਦਿਸ ਪੈਂਦਾ ਹੈ ਇਹ ਤੇ ਇਸ ਮਾਰਗ ਦੇ ਪਾਂਧੀ ਨਹੀਂ ਨੇ, ਇਹ ਤੇ ਇਸ ਰਸਤੇ ਦੇ ਰਾਹੀ ਨਹੀਂ ਨੇ। ਹੈਰਾਨਗੀ ਇਹ ਸੰਤ ਜਾਣ ਕੇ ਪੂਜੇ ਜਾ ਰਹੇ, ਸਾਇੰਸ ਦੀ ਦੁਨੀਆ 'ਚ ਇਹ ਪਖੰਡ ਨਹੀਂ ਹੈ ਔਰ ਇੱਕ ਨਿਰਮਾਣਤਾ ਵੀ ਹੈ। ਜੇ ਕਿਸੇ ਸਾਇੰਟਿਸਟ ਨੂੰ ਖੋਜ ਕਰਦਿਆਂ ਕਰਦਿਆਂ ਨਹੀਂ ਲੱਭਿਆ ਕਹਿ ਦਿੰਦਾ ਮੈਂ ਸਫਲ ਨਹੀਂ ਹੋਇਆ, ਮੈਂ ਤੱਥ ਲੱਭਣ ਦੇ ਸਫਲ ਨਹੀਂ ਹੋਇਆ, ਕਬੂਲ ਕਰ ਲੈਂਦਾ ਮੰਨ ਲੈਂਦਾ ਕਿਉਂਕਿ ਬਾਹਰ ਦੀ ਗੱਲ ਉਹਨੇ ਜਗਤ ਦੇ ਸਾਹਮਣੇ ਰੱਖਣੀ। ਔਰ ਇੱਕ ਸੰਤ ਨੂੰ ਲੱਭਿਆ ਤੇ ਕੱਖ ਵੀ ਨਹੀਂ, ਬਾਣਾ ਹੈ ਸੰਤ ਔਰ ਲੋਕਾਂ ਨੇ ਲੇਬਲ ਲਾਏ ਨੇ ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ ਲੋਕਾਂ ਦੇ ਲੱਗੇ ਲੇਬਲ, ਦੁਨੀਆਂ ਦੇ ਲੱਗੇ ਲੇਬਲ, ਆਪਣੇ ਉਹਨਾਂ ਦੇ ਕੱਪੜੇ ਨੇ ਲੋਕਾਂ ਦੇ ਲਾਏ ਹੋਏ ਲੇਬਲ ਨੇ, ਮੰਨ ਲੈਂਦਾ ਮੈਂ ਸੰਤ ਸੰਤ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫ਼ੀ ਮੰਗਾਂ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਛ ਕਹਿੰਦਾ ਕਿਉਂਕਿ ਪੱਗ ਮੈਂ ਵੀ ਆਪਣੀ ਬਚਾਉਣੀ ਹੈ, ਇਹ ਵੀ ਮੈਂ ਅਰਜ਼ ਕਰਾਂ ਸਾਰੇ ਸੰਤ ਨਹੀਂ। ਇੱਕ ਸਾਇੰਟਿਸਟ ਨੂੰ ਨਹੀਂ ਕੁਛ ਲੱਭਦਾ ਐਲਾਨੀਆਂ ਕਹਿ ਦਿੰਦਾ ਨਹੀਂ ਮੈਨੂੰ ਕੁਛ ਲੱਭਿਆ, ਇਤਨੀ ਮੁੱਦਤ ਦੀ ਇਹਦੀ ਸਾਧਨਾ ਮਿਲਿਆ ਤੇ ਕੁਛ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ ਮੈਨੂੰ ਮਿਲਿਆ ਮੈਨੂੰ ਮਿਲਿਆ। ਮੈਂ ਇੱਕ ਕਿਧਰੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ, ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਂਦਾ। ਅਰਥ ਜਿਹੜੀ ਮੇਰੀ ਅਨੁਭਵ 'ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ, ਅਨੁਭਵ 'ਚ ਜ਼ਰੂਰ ਆਈ, ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ, ਇਤਨਾ ਪਤਾ ਮੈਨੂੰ ਚੱਲ ਗਿਆ ਕਿ ਨਹੀਂ ਮਿਲਿਆ, ਇਤਨਾ ਪਤਾ ਚੱਲ ਗਿਆ, ਇਤਨਾ ਬੋਧ ਹੋ ਗਿਆ। ਅਜੇ ਪੂਰੀ ਭਾਵਕਤਾ ਰਸਨਾ ਨਾਲ ਨਹੀਂ ਜੁੜੀ ਨਹੀਂ ਜੁੜੀ, ਇਤਨਾ ਪਤਾ ਚੱਲ ਗਿਆ। ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ, ਲੇਕਿਨ ਮੈਂ ਭਗਤ ਨਹੀਂ, ਕਿਉਂਕਿ ਪੂਰੀ ਭਾਵਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਆਉਂਦਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ ਇਸ ਰਾਸ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ, ਸੰਤ ਹੋਣ ਦਾ ਦਾਅਵਾ ਹੈ। ਚੰਗੀ ਤਰ੍ਹਾਂ ਯਾਦ ਹੈ ਮੈਨੂੰ ਇੱਕ ਚੰਗੇ ਕੀਰਤਨੀ ਨੂੰ ਉਲਾਸ ਨਗਰ ਵਿੱਚ ਸਟੇਜ ਸੰਭਾਲਦੇ ਪਏ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਉਹ ਕਹਿਣ ਲੱਗੇ ਹੁਣ ਇਹ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਇਹ ਕੀਰਤਨ ਕਰਨ ਗਏ। ਉਹ ਆਪ ਹੀ ਕਹਿਣ ਲੱਗੇ ਭਾਈ ਸਾਹਿਬ ਕਿਉਂ ਕਿਹਾ ਸੰਤ ਕਹੋ। ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫ਼ੀ ਮੰਗੀ, ਅੱਛਾ ਮੈਂ ਮਾਫ਼ੀ ਮੰਗਦਾ, ਮੈਂ ਤਾਂ ਸਮਝਿਆ ਸੀ ਤੁਸੀਂ ਗੁਰੂ ਦੇ ਭਰਾ ਹੋ ਭਾਈ ਸਾਹਿਬ, ਗੁਰੂ ਨਾਲ ਭਾਈਚਾਰਾ ਮੈਂ ਤਾਂ ਕਿਹਾ ਸੀ। ਉਹਨੇ ਵੀ ਚੋਟ ਕੀਤੀ ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ, ਸਿੰਘ ਸਾਹਿਬ ਵੀ ਜਾਣਦੇ ਨੇ, ਹੁਣ ਨਹੀਂ ਰਹੇ, ਉਹਨਾਂ ਨੇ ਵੀ ਚੋਟ ਕੀਤੀ। ਅਸੀਂ ਤਾਂ ਤੁਹਾਨੂੰ ਗੁਰੂ ਨਾਨਕ ਦਾ ਭਰਾ ਸਮਝਿਆ ਸੀ, ਭਾਈ ਸਾਹਿਬ ਤਾਂ ਕਿਹਾ ਸੀ, ਪਰ ਨਹੀਂ ਹੋ ਤੁਸੀਂ ਭਰਾ ਤਾਂ ਠੀਕ ਹੈ, ਅਸੀਂ ਹੋਰ ਕੁਝ ਲੇਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ। ਮੈਂ ਅਰਜ਼ ਕਰਾਂ ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ ਮੇਰੇ ਵਿੱਚ ਖੁਸ਼ਬੂ ਹੈ, ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ ਕਾਗਜ਼ੀ ਫੁੱਲ ਹੈ ਕਾਗਜ਼ੀ ਫੁੱਲ, ਇਹਦਾ ਕਹਿਣਾ ਹੀ ਦੱਸਦਾ ਪਿਆ ਇਹਦਾ ਆਖਣਾ ਹੀ ਦੱਸਦਾ ਪਿਆ। ਤੋ ਖੈਰ ਹੁਣ ਮੈਂ ਜੋ ਹੈ ਲਮਕਾਵਾਂ ਨਾ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ ਗੁਰਮੁਖ ਹਰ ਗੁਣ ਗਾਏ ਹਿਰਦੇ ਰਸਨ ਰਸਾਏ। ਗੁਰਮੁਖ ਨੇ ਪ੍ਰਭੂ ਦੇ ਗੁਣ ਗਾਏ ਨੇ ਕਿਸ ਤਰ੍ਹਾਂ ਜ਼ਬਾਨ ਨਾਲ ਹਿਰਦੇ ਨੂੰ ਜੋੜ ਕੇ, ਅਤੇ ਹਿਰਦੇ ਦੇ ਵਿੱਚ ਭਾਵਕਤਾ ਆਉਂਦੀ ਹੈ ਪ੍ਰੇਮ।